हाँ जी दोस्तों, ਅੱਜ ਮੈਂ ਅਨਬਾਕਸਿੰਗ ਕਰਨ ਲੱਗਿਆ। ਇਹ ਹੈ ਜੀ ਹੋਹੈਮ ਦੀ ਮੋਬਾइल फ़ोन ਗਿੰਬਲ ਔਰ ਦੇਖਦੇ ਹਾਂ ਇਹਦੇ ਬਾਕਸ ਦੇ ਵਿੱਚ ਕੀ ਹੈ ਔਰ ਕਿਹੜੀ ਇਹਦੀ ਹੋਰ ਸਾਨੂੰ ਅਸੈਸਰੀ ਨਾਲ ਮਿਲਦੀ ਹੈ। ਚਲੋ ਇਹਨੂੰ ਓਪਨ ਕਰਦੇ ਹਾਂ। ਇਹ ਤੁਸੀਂ ਦੇਖ ਸਕਦੇ ਹੋ ਕਿ ਇਹਦੇ ਵਿੱਚ ਤੁਸੀਂ ਉਹਦੀ ਐਪ ਫੀਡ ਕਰਕੇ ਤੁਸੀਂ ਸਾਰੇ ਫੰਕਸ਼ਨ ਉਹਦੇ ਦੇਖ ਸਕਦੇ ਹੋ। ਔਰ ਇਹ ਮੈਂ ਐਮਾਜ਼ੋਨ ਯੂਕੇ ਤੋਂ ਮੰਗਵਾਈ ਹੈ। ਔਰ ਚਲੋ ਜ਼ਿਆਦਾ ਟਾਈਮ ਨਹੀਂ ਵੇਸਟ ਕਰਦੇ, ਆਪਾਂ ਦੇਖਦੇ ਹਾਂ ਕਿ ਇਹਦੇ ਅੰਦਰ ਕੀ ਹੈ। ਇਹ ਹੈ ਜੀ isteady, ਇਹਦਾ ਮਾਡਲ ਹੈ ਹੋਹੈਮ ਦਾ isteady। ਸੋ ਚਲੋ ਆਪਾਂ ਇਹਨੂੰ ਵੇਖਦੇ ਹਾਂ ਖੋਲ੍ਹ ਕੇ ਇਹਦੇ ਵਿੱਚ ਕੀ ਹੈ। ਬਾਕਸ ਤੇ ਖੁੱਲ੍ਹ ਗਿਆ, ਇਹਨੂੰ ਓਪਨ ਕਰਦੇ ਹਾਂ। ਇਹ ਦੇਖੋ, ਇਹਦੇ ਵਿੱਚ ਸਾਨੂੰ ਸਟੈਂਡ और अंदर देखते की है। ये है जी ਇਹਦਾ gimbal। मैं सीधा करके तुम दिखाऊँ, सॉरी गाइस, मैं पहला अनबॉक्सिंग है। देखो ਇਹਦੇ ਨਾਲ ਇਹਦਾ ਕੰਟਰੋਲ ਹੈ। ਸੌਰੀ ਗਾਈਜ਼ ਅਗਰ ਕੈਮਰੇ ਦੇ ਵਿੱਚ ਮੈਂ ਜ਼ਿਆਦਾ ਚੰਗੀ ਤਰੀਕੇ ਨਾਲ ਤੁਹਾਨੂੰ ਨਹੀਂ ਦਿਖਾ ਸਕਿਆ। ਔਰ ਇਹ ਇਹਦਾ ਫਰੰਟ ਹੈ ਔਰ ਇਹ ਵੇਖੋ isteady। और देखते हैं और की है सानू मिलिया ਇਹਦੇ ਵਿੱਚ ਬਾਕਸ ਦੇ ਵਿੱਚ। एक ਮੈਨੂੰ लगता कि वो होल्ड करने वास्ते दी डोरी है। और ये ਇਹਦਾ अच्छा ਇਹਦਾ वो ट्राईपॉड ਜਿਹੜਾ ਤੁਸੀਂ ਮੈਨੂੰ ਲੱਗਦਾ ਇਸ ਤਰ੍ਹਾਂ ਇਹਦੇ ਫਿਕਸ ਕਰ ਸਕਦੇ ਹੋ। सो एक ट्राईपॉड है और एक चार्जर है, केबल एंड और भी है कुछ। एक पाउच है, बड़ा वधिया पाउच भी है। ਇਹਦੇ ਨਾਲ ਮੈਨੂੰ ਲੱਗਦਾ ਵੀ ਤੁਸੀਂ ਇਹਨੂੰ ਫੋਲਡ ਕਰਕੇ ਇਹਦੇ 'ਚ ਡਾਲ ਸਕਦੇ ਹੋ। हाँ, काफ़ी अच्छा लग रहा है। पाउच भी कोई प्रीमियम क्वालिटी का वा। और यहाँ थोड़ी इंस्ट्रक्शंस हैं। और ये हुण मैं दोस्तों तुहानूं यूज़ करके ਇਹਦੀ अगली वीडियो बनावांगा कि किस तरह ਦਾ ਇਹਦਾ ਰਿਜ਼ਲਟ ਹੈ। ਔਰ ਜਿਵੇਂ ਮੈਂ ਕਿਹਾ ਕਿ ਮੈਂ ਐਮਾਜ਼ੋਨ ਤੋਂ ਯੂਕੇ ਤੋਂ ਮੰਗਵਾਇਆ। 79 ਪਾਉਂਡ ਦਾ ਮੈਨੂੰ ਸੀਗਾ ਇਹਦਾ ਪ੍ਰਾਈਸ ਔਰ 10% ਆਫ ਸੀਗਾ। ਮੈਨੂੰ 69 ਪਾਉਂਡ ਦਾ ਇਹ ਪਿਆ ਆ। ਅਤੇ ਚਲੋ ਬਹੁਤ ਤੁਹਾਡਾ ਧੰਨਵਾਦ ਮੇਰੇ ਨਾਲ ਬਣੇ ਰਹਿਣ ਦੇ ਲਈ। ਔਰ ਮੈਂ ਤੁਹਾਨੂੰ ਇਹਦੀ ਅਪਡੇਟ ਜਲਦੀ ਦੇਵਾਂਗਾ ਕਿ ਕਿਸ ਤਰ੍ਹਾਂ ਦਾ ਇਹਦਾ ਸਿਸਟਮ ਹੈ, ਕਿਸ ਤਰ੍ਹਾਂ ਦੀਆਂ ਮਤਲਬ ਕਿ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ ਔਰ ਕੀ ਰਿਜ਼ਲਟਸ ਹੈ ਇਹਦੇ। ਮੈਨੂੰ ਲੱਗਦਾ ਮੈਨੂੰ ਇਹਦੀ ਐਪ ਵੀ ਫੀਡ ਕਰਨੀ ਪਏਗੀ। ਸੋ ਥੈਂਕ ਯੂ ਵੈਰੀ ਮੱਚ ਗਾਇਸ ਵੇਖਣ ਦੇ ਲਈ। ਇਹ ਸੀਗੀ ਅਨਬਾਕਸਿੰਗ ਹੋਹੈਮ ਦੀ isteady ਗਿੰਬਲ ਦੀ। ਥੈਂਕ ਯੂ ਵੈਰੀ ਮੱਚ ਗਾਇਸ ਮੇਰੇ ਨਾਲ ਰਹਿਣ ਦੇ ਲਈ ਔਰ ਬਹੁਤ ਸ਼ੁਕਰੀਆ। ਇੱਕ ਵਾਰੀ ਫਿਰ ਤੋਂ ਅਗਰ ਤੁਹਾਨੂੰ ਇਹ ਵੀਡੀਓ ਪਸੰਦ ਆਏ ਔਰ ਤੁਸੀਂ ਹੋਰ ਵੀ ਜ਼ਿਆਦਾ ਕੁਛ ਇਸ ਤਰ੍ਹਾਂ ਦੀਆਂ ਵੀਡੀਓ ਅਨਬਾਕਸਿੰਗ ਵੇਖਣਾ ਚਾਹੁੰਦੇ ਹੋ ਤਾਂ ਤੁਸੀਂ ਪਲੀਜ਼ ਮੈਨੂੰ ਮੈਸੇਜ ਰਿਪਲਾਈ ਕਰ ਦਿਓ ਕਿ ਤਾਂ ਜੋ ਮੈਂ ਉਹ ਚੀਜ਼ ਮੰਗਵਾ ਕੇ ਤੁਹਾਡੇ ਸਾਹਮਣੇ ਅਨਬਾਕਸਿੰਗ ਕਰ ਦੇਵਾਂ। ਥੈਂਕ ਯੂ ਵੈਰੀ ਮੱਚ ਗਾਇਸ, ਥੈਂਕ ਯੂ, ਰੱਬ ਰੱਖਾ।